ਇੱਕ ਛੋਟਾ ਜਿਹਾ ਫੈਨ ਜੇ ਤੁਸੀਂ ਕਦੇ ਵੀ ਫਿੱਟ ਕਰ ਸਕਦੇ ਹੋ। ਇਹਦੇ ਵਿੱਚ ਇੱਕ ਲਾਈਟ ਵੀ ਹੈ ਤੇ ਇਹ ਰਿਮੋਟ ਨਾਲ ਕੰਟਰੋਲ ਹੁੰਦਾ ਹੈ। ਇਸ ਨੂੰ ਵਰਤਣਾ ਵੀ ਬਹੁਤ ਆਸਾਨ ਹੈ ਤੇ ਤੁਸੀਂ ਇਸ ਨੂੰ ਕਿਸੇ ਨੂੰ ਗਿਫਟ ਵੀ ਕਰ ਸਕਦੇ ਹੋ। ਇਸ ਵਿੱਚ ਤੁਹਾਨੂੰ ਫੁੱਲ ਸੈੱਟ ਮਿਲਦਾ ਹੈ ਤੇ ਇਹਦੇ ਨਾਲ ਹੀ ਇੱਕ ਮੈਨੂਅਲ ਵੀ ਮਿਲਦਾ ਹੈ, ਜਿਸ ਕਰਕੇ ਤੁਸੀਂ ਇਸ ਨੂੰ ਘਰੋਂ ਅਸੈਂਬਲ ਕਰ ਸਕਦੇ ਹੋ। ਪੰਖੇ ਦੀ ਪੱਤਿਆਂ ਨੂੰ ਫਿਕਸ ਕਰੋ ਤੇ ਹੋਲਡਰ ਵਿੱਚ ਪਾ ਦਿਓ ਜੀ। ਇਸ ਨੂੰ ਤੁਸੀਂ ਰਿਮੋਟ ਨਾਲ ਆਪਰੇਟ ਕਰ ਸਕਦੇ ਹੋ, ਇਸ ਦੀ ਸਪੀਡ ਕੰਟਰੋਲ ਕਰ ਸਕਦੇ ਹੋ ਤੇ ਲਾਈਟ ਵੀ ਕੰਟਰੋਲ ਕਰ ਸਕਦੇ ਹੋ। ਇਸ ਵਧੀਆ ਜਿਹੇ ਗੈਜਟ ਨੂੰ ਹਜੇ ਖਰੀਦਣ ਲਈ deodab.in ਨੂੰ ਵਿਜ਼ਿਟ ਕਰੋ।